वाहेगुरु जी का खालसा वाहेगुरु जी की फतेह। थोड़ा सा यूट्यूब चैनल से फेसबुक पेज पर स्वागत है। अज भी आप वीडियो लगे हैं जी अपनी अमृत शाही पग अमृतसर शाही पग जिसे आप पहले लड़ते एक लड़ते दो लड़ बनावे तो जो आप पहले लड़ा लड़न साइड के सेंटर से लैके पानी का खुला पासा थले रख लेना तो पंथ पासा उत्ते रख के लड़ते दो ही पल्लों खुले पास दो ही पल्लों फोल्ड करके लड़न बराबर कर लेना बराबर फोल्ड करके चंकी तरह लड़न अद्धी अद्धी गल ढक के लगा लेना चंकी तरह पूरी सफाई में जो पकड़ लेना लड़न बैग तो पिंच करके उत्ते लिया के लड़न तो आप लड़न उत्ते लै आना तो वह खुला पास आप पहले पल्ले आप ज़्यादा खोलेंगे तो दूसरे पल्ले आप मिठाई वाले पास जोड़ के लड़न एक बार उत्तों प्रेस कर लेना प्रेस करके पहला उत्तों आप जो लड़न जोड़ा उत्तों लड़न आप एक बार लड़ बना लेना लड़ दूगा लड़ बना के आप एक बार लड़न फोल्ड कर लेना तो दो लड़ों आप कट्ठे कर लेना कट्ठे करके नोक आप जी दूजे लड़न सैट करके लड़न चंकी तरह जिन्हें तुम वह फासला रखना चाहते हो तो उन्हें रख के लड़न लगा देना है तो चंकी तरह लड़न साफ करके लड़न लगा देना तुम बाद जरा नाल दाल भी फिर सकते हो बाद भी फिर सकते हो डिपेंड है जिम्मे तुम्हें सौखा लगता तो उस तरीके कर सकते हो तो बाद आप जो जो हम लड़ लाए हैं उन्होंने सफाई करा तो उन्होंने फांसला जो सैट करा तो बाद जो आप फेरना वह गलाई में फेरना थोड़ी टेढ़ चढ़ा के फेरना है तो नोक तो जोड़े आप पेच अपने साफ करके पिछले तक जो पेच ने वह साफ करके लड़न लगा देना है तो जेडे वीर साढ़े यूट्यूब चैनल उत्ते नवे हैं वो साढ़े यूट्यूब चैनल सबसक्राइब कर लो तो साढ़े फेसबुक पेज में फॉलो जरूर कर लियो तो लड़न बैग तो पिंच कर देना पिंच करके उत्ते लिया के लड़न चंकी तरह थले अखदा खोल लेना अखदा खोल के चंकी तरह लड़न उत्तों जोड़ा आप दूजा लड़ बना उत्तर दूजा लड़ बना के चंकी तरह फिर आप लड़न लोड कर लेना तो उत्तों भी लड़े लड़ने वह भी सैट कर लेने तो लड़ आप बना लेने दो ही लड़ बना के अपने चंकी तरह लड़ा साफ कर लेना। ये वीडियो पसंद रही तो लाइक शेयर कमेंट जरूर करो तो साढ़े फेसबुक पेज में फॉलो जरूर करो तो साढ़े चैनल सब्सक्राइब जरूर करो तो जरा लड़ना लड़न बैग तो पिछे करके उत्तर लिया के लड़न पुणी तो खोले पास जो मैं थोड़ा दस ही लड़न डबल लो दो लड़ बना के आप लड़न लगा देना है तो अपने बाकी लड़ा के सारे लड़ा का जोड़ा फासला वो भी सैट लोट इको जहा रखना है तो उन्होंने मोटाई जी आप इको जी रखनी है तो लड़न रख लेना आप जिते आप पेज लाई से उसे रख के लड़न बाज फेर के लड़न चंकी तरह लोट करके लगा देना है उन्होंने उंगली तो अंगूठे जोड़े आप लड़न प्रेस करा तो ही उन्होंने कोई बल ना रहे तो वह लड़ साफ हो जाए तो जोड़ा पार्लर लाना लड़न बैग तो मिंज कर लेना कुनी सैट कर लेनी अपनी तो खोले पास पिछों आप पहले लड़न थले खोल के दूजे लड़न मिठाई वाले पास जोड़ लेना है जोड़ के चंकी तरह लड़न लोड कर लेना है लड़न लोड करके आप जो उत्तों अपना दूजा लड़ बनावे दूजा लड़ बना के चंकी तरह लड़न एक बार पिंच कर लेना पिंच करके लड़न साफ कर लेना है तो उत्तों जोड़ा आप लड़ दब लेना है तो बैग तो उत्ते उत्तों लड़ जोड़ा आप हरेक लड़ जोड़ा दबना तो जोड़ा आप लड़न चंकी तरह लोड कर लेना तो उन्होंने सफाई आ सके तो उंगली के अंगूठे उन्होंने बार बार प्रेस करा तो लड़ा आप चंकी तरह लोड करके जिन्हें तुम फांसला रखना चाहते तो उस हिसाब न रख के तो लड़न लगा लेना तो मैं तुम दसी भाई जो सारे लड़ा का फांसला जोड़ा एक रखना तो मिठाई जोड़े उन्होंने भी एक रखनी है जो लड़न लोड करके चंकी तरह साफ करके लड़न लगा देना है।
ਤੇ ਜਿਹੜਾ ਪਗੜਾ ਲਾਉਣਾ ਲੜ ਨੂੰ ਬੈਕ ਤੋਂ ਪਿੰਝ ਕਰਕੇ ਉੱਤੇ ਲਿਆ ਕੇ ਪੂਣੀ ਨੂੰ ਖੁੱਲ੍ਹੇ ਪਾਸੇ ਥੱਲੇ ਰੱਖ ਕੇ ਅਤੇ ਬੰਦ ਪਾਸੇ ਨੂੰ ਉੱਤੇ ਰੱਖਣਾ ਅਤੇ ਪੂਣੀ ਨੂੰ ਆਪਾਂ ਲੋਡ ਕਰ ਲੈਣਾ ਹੈ। ਲੋਡ ਕਰਕੇ ਅਤੇ ਲੜ ਨੂੰ ਉਹਦੇ ਵਿੱਚ ਡਬਲ ਲੜ ਬਣਾ ਕੇ ਲੜ ਨੂੰ ਲਗਾ ਲੈਣਾ ਅਤੇ ਬਾਕੀ ਪੱਗ ਦੀ ਵੀਡੀਓ ਆਪਾਂ ਸੈਟਿੰਗ ਉਹ ਨਾਲ ਦੀ ਨਾਲ ਕਰੀ ਜਾਣੀ ਹੈ। ਅਤੇ ਜਿਹੜਾ ਪਰਲ ਲੈਣਾ ਜਿਵੇਂ ਤੁਹਾਨੂੰ ਦੱਸਿਆ ਸੀਗਾ ਕੁੜੀ ਦਾ ਖੁੱਲ੍ਹ ਬਸ ਥੱਲੇ ਅਤੇ ਬੰਦ ਪਰ ਉੱਤੇ ਰੱਖ ਕੇ ਲੜ ਨੂੰ ਇੱਕ ਉੱਤੋਂ ਜਿਹੜਾ ਫੋਲ ਫੋਲ ਲਗਾ ਲੈਣਾ। ਫੋਲ ਕਰਕੇ ਜਿਹੜਾ ਆਪਾਂ ਉੱਤੋਂ ਲੜ ਬਣਾ ਲੈਣਾ ਆਪਣਾ ਦੂਜਾ ਲੜ ਜਿਹੜਾ ਲੜ ਉਹ ਆਪਾਂ ਉੱਤੋਂ ਬਣਾ ਕੇ ਲੜ ਨੂੰ ਚੰਗੀ ਤਰ੍ਹਾਂ ਲੋਡ ਕਰਕੇ ਦੋਵੇਂ ਲੜਾਂ ਨੂੰ ਆਪਾਂ ਲੋਡ ਕਰਕੇ ਇੱਕ ਵਾਰ ਪਿੰਚ ਕਰ ਲੈਣਾ ਲੜ ਨੂੰ। ਦੋਵੇਂ ਲੜ ਇਕੱਠੇ ਕਰ ਲੈਣੇ, ਇਕੱਠੇ ਕਰਕੇ ਇੱਕ ਵਾਰ ਪਿੰਚ ਕਰਕੇ ਲੜ ਨੂੰ ਲੋਡ ਕਰਕੇ ਲਗਾ ਲੈਣਾ। ਆਪਾਂ ਜਿਹੜੀ ਨੋਕ ਉਹ ਇੱਕੋ ਜਿਹੀ ਰੱਖਣੀ ਹੈ। ਅਤੇ ਨੋਕ ਆਪਾਂ ਸੈੱਟ ਕਰਕੇ ਅਤੇ ਚੰਗੀ ਤਰ੍ਹਾਂ ਲੜਾਂ ਨੂੰ ਪ੍ਰੈਸ ਕਰਕੇ ਚੰਗੀ ਤਰ੍ਹਾਂ ਸਾਫ਼ ਕਰਕੇ ਲੜਾਂ ਨੂੰ ਅਤੇ ਉਤਲੇ ਲੜਾਂ ਦੀ ਵੀ ਜਿਹੜੀ ਆਪਾਂ ਸੈਟਿੰਗ ਉਹ ਨਾਲ ਦੀ ਨਾਲ ਕਰੀ ਜਾਣੀ ਆ। ਤੁਸੀਂ ਉਤਲੇ ਲੜਾਂ ਦੀ ਸੈਟਿੰਗ ਕਰ ਲਈ ਡਬਲ ਸ਼ੀਸ਼ੇ ਬਾਹਰ ਨਾਲ ਆਪਣੀ ਸਫਾਈ ਕਰ ਸਕਦੇ ਹੋ ਅਤੇ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਅਤੇ ਉਹਨਾਂ ਵਿੱਚ ਫਿਰ ਆਪਾਂ ਬਾਜ ਫੇਰਾਂਗੇ ਅਤੇ ਆਪਣੀ ਜਿਹੜੀ ਸ਼ੇਪ ਆ ਉਹ ਵੀ ਬਣਾਵਾਂਗੇ ਅਤੇ ਬਾਕੀ ਪੱਗ ਦੀ ਵੀ ਜਿਹੜੀ ਆਪਾਂ ਸੈਟਿੰਗ ਕਰਾਂਗੇ। ਅਤੇ ਚੰਗੀ ਤਰ੍ਹਾਂ ਲੜਾਂ ਵਿੱਚ ਬਾਜ ਫੇਰਾਂਗੇ ਅਤੇ ਜਿਹੜਾ ਕੋਈ ਲੜ ਜ਼ਿਆਦਾ ਮੋਟਾ ਹੋਵੇਗਾ ਤਾਂ ਉਸਨੂੰ ਆਪਾਂ ਬਾਕੀ ਲੜਾਂ ਦੇ ਬਰਾਬਰ ਉਹਦੀ ਜਿਹੜੀ ਆਪਾਂ ਮੋਟਾਈ ਆ ਉਹ ਲੋਟ ਰੱਖਾਂਗੇ। ਅਤੇ ਜਿਹੜਾ ਆਪਾਂ ਲੜਾਂ ਲੜ ਨੂੰ ਬੈਠ ਪਿੰਚ ਕਰ ਲੈਣਾ ਅਤੇ ਉੱਤੇ ਲਿਆ ਕੇ ਲੜ ਨੂੰ ਪੂਣੀ ਤੋਂ ਖੁੱਲ੍ਹੇ ਪਾਸੇ ਵਿੱਚ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਲੈਣਾ ਅਤੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਲੜ ਨੂੰ ਉੱਤੇ ਲੈ ਜਾਣਾ ਅਤੇ ਉਹਦਾ ਫਾਨਾ ਜਿਹੜਾ ਤੁਸੀਂ ਜਿੰਨਾ ਰੱਖਿਆ ਬਾਕੀ ਲੜਾਂ ਦਾ ਤੁਸੀਂ ਉਨਾ ਰੱਖ ਕੇ ਲੜ ਨੂੰ ਚੰਗੀ ਤਰ੍ਹਾਂ ਇੱਕ ਵਾਰ ਫੋਲਡ ਕਰਨਾ। ਨਕਦੀ ਸੀ ਜਿਹੜਾ ਪਛਾਣ ਲੜ ਲਾਉਣਾ ਹੈ ਅਤੇ ਲੜ ਨੂੰ ਇੱਕ ਵਾਰ ਫੋਲਡ ਕਰ ਲੈਣਾ ਹੈ ਅਤੇ ਜਿਹੜਾ ਪਛਾਣ ਲੜ ਲਾਉਣਾ ਉਹ ਸਿੰਗਲ ਲਾਵਾਂਗੇ ਅਤੇ ਪਹਿਲਾਂ ਰੱਬੀ ਜਿਹੜਾ ਆਪਾਂ ਸਿੰਗਲ ਲਾਇਆ ਹੈ ਅਤੇ ਲੜ ਨੂੰ ਆਪਾਂ ਚੰਗੀ ਤਰ੍ਹਾਂ ਨਕਦੀ ਸੀ ਵਿੱਚ ਮੋੜ ਕੇ ਲੜ ਨੂੰ ਮੋਟਾ ਕਰ ਲੈਣਾ ਹੈ। ਮੋਟਾ ਕਰਕੇ ਉੱਤੋਂ ਦੱਬ ਲੈਣਾ, ਦੱਬ ਕੇ ਲੜ ਨੂੰ ਪ੍ਰੈਸ ਕਰਕੇ ਲੜ ਨੂੰ ਲਗਾ ਲੈਣਾ ਹੈ ਅਤੇ ਉਹਦੇ ਵਿੱਚ ਕੋਈ ਬਾਲਣਾ ਰਹੇ ਤਾਂ ਉਸਨੂੰ ਜਦ ਇੱਕ ਵਾਰ ਫਿਰ ਪ੍ਰੈਸ ਕਰਕੇ ਲੜ ਨੂੰ ਲਗਾ ਲੈਣਾ ਅਤੇ ਸ਼ੇਪ ਜਿਹੜੀ ਆਪਾਂ ਸੈੱਟ ਕਰਕੇ ਲੜ ਨੂੰ ਲਗਾਉਣਾ। ਅਤੇ ਫਿਰ ਆਪਾਂ ਬਾਕੀ ਪੱਗ ਦੀ ਸੈਟਿੰਗ ਕਰਾਂਗੇ ਅਤੇ ਜਿੱਥੇ ਕਿਤੇ ਕੋਈ ਲੜ ਵਿੱਚ ਬਲ ਹੋਊਗਾ ਤਾਂ ਉਹਨੂੰ ਆਪਾਂ ਕੱਢ ਲੈਣਾ ਹੈ। ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਿਹੜੇ ਮੇਰੇ ਨੂੰ ਕੋਈ ਅੰਮ੍ਰਿਤਸਰ ਸ਼ਾਹੀ ਪੱਗ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਸ ਵੀਡੀਓ ਦੇਖ ਕੇ ਜਿਹੜੀ ਆਪਣੀ ਪ੍ਰੋਬਲਮ ਦਾ ਸੁਜੈਸ਼ਨ ਕਰ ਲੈਣ। ਅਤੇ ਜਿਹੜਾ ਆਪਾਂ ਕਲੀ ਲੜ ਲਾਉਣਾ ਨੱਕ ਦੀ ਸੀਰ ਵਿੱਚ ਆਪਾਂ ਜਿਹੜਾ ਪੱਗ ਪਹਿਨ ਲਾਉਣਾ ਹੈ ਅਤੇ ਜਿਹੜੇ ਆਪਾਂ ਜਿੱਥੋਂ ਆਪਾਂ ਸ਼ਿਵਾ ਲੜ ਪਿੰਚ ਕਰਾਈ ਉੱਥੇ ਜਿਹੜੇ ਵਲ ਹੋਣਗੇ ਉਹਨਾਂ ਨੂੰ ਆਪਾਂ ਥੱਲੇ ਖਿੱਚ ਕੇ ਲੜ ਨੂੰ ਬੈਗ ਅਤੇ ਉੱਧਰ ਥੱਲੇ ਫੋਲਡ ਕਰਕੇ ਪਿੱਛੋਂ ਬੈਗ ਤੋਂ ਜਿਹੜੇ ਆਪਾਂ ਲੜ ਨੂੰ ਕਢਾਈ ਚੋਂ ਲਿਆਉਣਾ ਮੂਹਰੇ ਲਿਆ ਕੇ ਜਿਹੜੀ ਆਪਾਂ ਉਹਦੀ ਕਢਾਈ ਘਟਾ ਦੇਣੀ ਹੈ ਅਤੇ ਲੜ ਨੂੰ ਡਬਲ ਪ੍ਰੈਸ ਕਰਕੇ ਚੰਗੀ ਤਰ੍ਹਾਂ ਲੜ ਵਿੱਚੋਂ ਵਲ ਕੱਢ ਲੈਣੇ ਆ ਅਤੇ ਜਿਹੜੇ ਉੱਤੇ ਵਲ ਹੋਣਗੇ ਉਹਨਾਂ ਨੂੰ ਆਪਾਂ ਕੱਢ ਲੈਣਾ ਹੈ। ਚੰਗੀ ਤਰ੍ਹਾਂ ਵਾਲ ਨਾਲ ਜਿਹੜੇ ਆਪਾਂ ਵਾਲ ਕੱਢ ਲੈਣੇ ਹਨ ਅਤੇ ਚੰਗੀ ਤਰ੍ਹਾਂ ਲੜ ਨੂੰ ਪੱਗ ਬੰਦੇ ਥੱਲੇ ਰੱਖ ਕੇ ਸੱਜੇ ਪਾਸੇ ਵੱਲ ਨੂੰ ਮੋੜ ਲੈਣਾ ਅਤੇ ਪੂਣੀ ਦੀ ਖੁੱਲ੍ਹੇ ਪਾਸੇ ਨੂੰ ਫਰੰਟ 'ਤੇ ਕਰ ਦੇਣਾ ਅਤੇ ਲੜ ਨੂੰ ਛੇ ਅਤੇ ਪੰਜਵੇਂ ਲੜ ਦੇ ਵਿਚਾਲੇ ਜਿਹੜੀ ਸਪੇਸ ਹੁੰਦੀ ਹੈ ਉਹਦੇ ਆਪਾਂ ਥੱਲੇ ਦੱਬ ਕੇ ਲੜ ਨੂੰ ਗਾਹਾਂ ਫੈਲਾ ਦੇਣਾ ਹੈ। ਜਿੰਨੇ ਤੁਸੀਂ ਵੱਲ ਪਾਉਣਾ ਚਾਹੁੰਦੇ ਹੋ ਲੜ ਵਿੱਚ ਤੁਸੀਂ ਉਹਨੇ ਉੱਤੇ ਜਿਹੜੇ ਵੱਲ ਪਾ ਸਕਦੇ ਹੋ।
ਤੇ ਹੁਣ ਜਿਹੜੀ ਆਪਾਂ ਬਾਕੀ ਪੱਗ ਦੀ ਸੈਟਿੰਗ ਕਰਾਂਗੇ। ਅਤੇ ਜਿੱਥੋਂ ਕਿਤੋਂ ਵਾਲ ਰਹਿ ਜਾਂਦੇ ਨੇ ਉੱਥੋਂ ਆਪਾਂ ਵਾਲ ਨਾਲ ਜਿਹੜੇ ਵਾਲ ਕੱਢ ਲੈਣੇ ਨੇ। ਅਤੇ ਜਿਹੜਾ ਆਪਾਂ ਹੁਣ ਬਾਕੀ ਪੱਗ ਦੀ ਸੈਟਿੰਗ ਕਰ ਲੈਣੀ ਆ। ਅਤੇ ਜਿੱਥੋਂ ਕਿਤੋਂ ਕੋਈ ਲੜਕ ਢਿੱਲਾ ਹੋਊਗਾ ਉਹਨੂੰ ਆਪਾਂ ਟਾਈਟ ਕਰ ਲੈਣਾ। ਅਤੇ ਬਾਕੀ ਪੱਗ ਦੀ ਵੀ ਜਿਹੜੀ ਆਪਾਂ ਨਾਲ ਦੀ ਨਾਲ ਸੈਟਿੰਗ ਕਰੀ ਜਾਣੀ ਹੈ। ਅਤੇ ਜਿਹੜਾ ਆਪਾਂ ਸ਼ਰਟ ਰੱਖਣਾ, ਜਿਹੜਾ ਆਪਾਂ ਪਲੜ ਲਾਇਆ ਸੀ ਸ਼ਰਟ ਦੇ ਸੈਂਟਰ 'ਚੋਂ ਉਹਨੂੰ ਆਪਾਂ ਖਿੱਚ ਲੈਣਾ ਹੈ। ਅਤੇ ਬੈਕ ਤੋਂ ਖਿੱਚਣਾ ਲੜ, ਜਿਹੜਾ ਆਪਾਂ ਫਰੰਟ ਤੋਂ ਲੜ ਨੂੰ ਖਿੱਚਣਾ ਨਹੀਂ ਗਾ, ਤਾਂ ਜਿਹੜਾ ਪਲੜ ਲਾਇਆ ਉਹ ਖਿੱਚ ਕੇ ਨਾ, ਅਤੇ ਬੈਕ ਤੋਂ ਲੜ ਨੂੰ ਖਿੱਚ ਕੇ ਚੰਗੀ ਤਰ੍ਹਾਂ ਲੜ ਨੂੰ ਫੁਲਾ ਲੈਣਾ ਹੈ। ਅਤੇ ਇੱਕ ਵਾਰ ਖਿੱਚਣਾ ਤਾਂ ਜਿਹੜਾ ਆਪਣਾ ਸਿਰ ਉਹ ਟਾਈਟ ਕਵਰ ਹੋ ਸਕੇ, ਅਤੇ ਬਾਅਦ ਨਾਲ ਜਿਹੜਾ ਆਪਣਾ ਸਿਰ ਉਹ ਕਵਰ ਕਰਨਾ ਹੈ। ਅਤੇ ਜਿੱਥੋਂ ਕਿਤੋਂ ਸਿਰ ਨੰਗਾ ਰਹਿੰਦਾ ਤੁਸੀਂ ਡਬਲ ਸ਼ੀਸ਼ਿਆਂ ਦੇਖ ਕੇ ਜਿਹੜਾ ਆਪਣਾ ਸਿਰ ਕਵਰ ਕਰ ਸਕਦੇ ਹੋ। ਅਤੇ ਇੱਕ ਵਾਰ ਫਿਰ ਲੜ ਨੂੰ ਖਿੱਚ ਲੈਣਾ ਜਿੱਥੋਂ ਕਿਤੋਂ ਨੰਗਾ ਰਹਿਆ, ਫਿਰ ਉਸ ਨੂੰ ਬਾਅਦ ਨਾਲ ਢੱਕ ਲੈਣਾ ਹੈ। ਅਤੇ ਜਿਹੜਾ ਬੈਰਲ ਲੈਣਾ ਅੱਧਾ ਸੱਜੇ ਦੇ ਖੱਬੇ ਹੋਲਡ ਕਰਕੇ ਲੜ ਨੂੰ ਲਗਾ ਦੇਣਾ ਹੈ। ਅਤੇ ਚੰਗੀ ਤਰ੍ਹਾਂ ਪੂਰੀ ਕੜਾਈ ਵਿੱਚ ਲਗਾਉਣਾ ਹੈ ਲੜ ਨੂੰ, ਅਤੇ ਸਾਫ ਜਿਹੜਾ ਆਪਾਂ ਲੜ ਲਾਉਣਾ ਹੈ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਐਂਡ ਤੱਕ ਦੇਖਣ ਲਈ ਧੰਨਵਾਦ। ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।